सारी सकत धन श्री गुरु ग्रंथ साहब जी की हजूरी फतेह प्रवान हो नाचाई बारे एक सादा जहा बंदा है मेरा बेटा सीगा 5-7 साल का मैं पापा बर्थडे दो बार मना लिया कि साल न्याय खान का चा हों सारा टब्बर हस गया अपने बच्चों का जन्मदिन मनाने मन लो ढाबे बेटे का जन्मदिन या बच्ची का 1 दिसंबर का है कभी तुम चंद्रमा के मुताबक या किसी लंदन के मुताबक उन्होंने 2 या 4 दिसंबर मनाया हाँ वीकर करके अगे पिछे कर लेने भी प्रौड़िया ने आना है सहूलत करके अदरवाइज तुम 19 तरीक न अपने बच्चे या बच्ची का जन्मदिन मनते हैं 19 तरीक न हों पर इतने गुरु साहबाना के नाल जा अपने होर जो इतिहासिक दिहाड़े उन्होंने आप इदा क्यों कर रहे हैं दूजी गल जथेदार मंदे कई बार ऐसा लगता कि आप कब्रस्तान खलो के मुरदिया आवाजा मार रहे हैं इन्ह नहीं उठना तुम सोच के देखो उसे जो सारा सिस्टम हूँ अपने पंजाब चल रहा एक ना कहानी या हालत जी अभी एक सर्कल चल रहा है पता नहीं कि ना सच्चा है कि वो अपना चूहा वो बिजली तो डरता बिजली उत्ते दो कुत्ता दो बंदा और दो और फिर आज चूहे तो ऐसा ही एक सर्कल चल रहा है इसी तरह ये एक सर्कल जब ये दार के काम हो गई क्या खरीद पते ने जब ये दार का मकर का जा खरीद गया मकर का बाद की जेब में बेचा बादल उन्होंने जेल जो हस्ती खत्म करना फिर आप जथेदार अपील करी जाने बादलों मकर कमेटी को अपने जुम्मन अपील करी जाने कि साढ़े वास्ते कुछ करो या साढ़े जी नाम कैलेंडर बारे कुछ सोचो ये सानू बिल्कुल भुल जानी चाहिए गल कि उन्होंने साडा कुछ नहीं सवाल मुद्दा लाशा ने जिहड़ा कभी कब्रस्तान दे विच जा के तुसीं उन्हें सियाणा कहोगे जिहड़ा मुरदिआं नूं आवाजा मारे कि उठ खड़ो नहीं उठदा हुण आओ कि इहदा हल की आ वैसे तकरीबन भाई गुरदीप सिंह होणा ने इहदा हल दस दित्ता है कि तुसीं जिथे बैठे आ उत्थे शुरू कर लो श्री गुरु ग्रंथ साहिब तों वड्डा कोई जथेदार नहीं आ कोई मकर शकर कमेटी नहीं बोल सो रहा ए हुंदिया आ बापू ते हुंदिया सानू मकर की लोड़ है जा जथेदार इत्थों शुरू करो आ तले बहुत सारे गुरुद्वारे दी प्रबंधक कमेटियां इत्थे बैठियां हुंदियां ने सारिआं नूं सैन कराओ कि असीं ना उस बंदे अपन स्टेजों को बोलन देना ना उस बंदे जिहड़ा साड़ी इस आजाद हस्ती चैलेंज कर रहा एक बने वो आएंगे साढ़े घर के चाह एक गल चेते रखियो इदा के बंदे के नाल पढ़ते हरी मरादा इट मीनिंग वो सारे जन गुनाहों को जस्टिफाई कर दो जो असी इन्ने दृढ़ हो गए कि इदा के बंद की मकान को नहीं जाना आप ही सुधरने शुरू हो जाए दूजी गल जिनी बराबरी हुई है जा हो रही है ढे डाल ना हो गई तुम दसो नहीं हुई आ सही बच्चे हरजीत सिंह लगता पता है बड़ी बड़िया मिठाइया वाले सब
ਤੇ ਨਾਲ 15-20 ਧਾਰਾਂ ਨੂੰ ਪੈਂਦੀਆਂ ਸੀ ਦਗਰ ਦਗਰ ਵਿੱਚ ਜਮੀਨ ਨਾ ਉਤਾਰ ਦੁੱਬੀ ਜਾਂਦੇ ਸੀ ਹੁਣ ਜਦੋਂ ਤੁਸੀਂ 15-20 ਅਗਲੇ ਦੇ ਸਰਾਣੇ ਬਹਿ ਗਏ ਉਹਨੇ ਸ਼ਰਮੋ ਸ਼ਰਮੀ ਤੁਹਾਨੂੰ 2000 ਨੂੰ ਕਰ ਦਿੱਤਾ ਨਹੀਂ ਸੀ ਉਹਨਾਂ ਪੈਸਿਆਂ ਦੇ ਨਾਲ ਉਹਨਾਂ ਕੀਤਾ ਕੀ ਤਾਂ ਤਬਾਹੀ ਦੱਸੋ ਨਹੀਂ ਦਿੱਤੀ ਕਿੰਨੇ ਪਿਆਰ ਸਾਡੀ ਕੌਮ ਬਦਲ ਗਈ ਆ ਅਸੀਂ ਫਰਕ ਨਹੀਂ ਸਮਝ ਸਕੇ ਇੱਕ ਬੰਦਾ ਤੁਹਾਡੇ ਗੁਰਦੁਆਰੇ ਨੂੰ ਤੋੜ ਨਾਲ ਢਾ ਗਿਆ ਇੱਕ ਬੰਦਾ ਥੋੜੇ ਨਾਲ ਢਾ ਗਿਆ ਤੁਸੀਂ ਦੱਸੋ ਇਹਨਾਂ ਡੇਰਿਆਂ ਨੇ ਤੁਹਾਡੇ ਕਿੰਨੇ ਗੁਰਦੁਆਰੇ ਥੋੜਿਆਂ ਦੇ ਨਾਲ ਤਬਾਹ ਕੀਤੇ ਆ ਨਹੀਂ ਕੀਤੇ ਪਰ ਉਹਨਾਂ ਹਥੌੜਿਆਂ ਵਾਸਤੇ ਪੈਸੇ ਕਿੱਥੋਂ ਲਏ ਸਾਡੀ ਨਹੀਂ ਪਹੁੰਚਿਆ ਅਸੀਂ ਦਿੱਤੇ ਸੋ ਅਸੀਂ ਮੈਨੂੰ ਲੱਗਦਾ ਵੀ ਹੁਣ ਉਹਨਾਂ ਨੂੰ ਬਲੇਮ ਦੇਣਾ ਛੱਡੀਏ ਅਸੀਂ ਤੇ ਜ਼ਿੰਮੇਵਾਰ ਹਾਂ ਤੁਹਾਡੇ ਜੇ ਗੁਰਦੁਆਰਿਆਂ ਦੇ ਵਿੱਚ 25-30 ਖੰਡ ਪਾਠ ਇਕੱਠੇ ਹੁੰਦੇ ਆ ਬਿਜਨਸ ਦੇਖੋ ਕਿੱਡਾ ਵੱਡਾ ਹੈ 25 ਖੰਡ ਪਾਠ ਹੋ ਗਏ 25,000 ਡਾਲਰ ਬਣ ਗਿਆ ਤੁਸੀਂ ਮੈਨੂੰ ਦੱਸੋ ਤਿੰਨਾਂ ਦਿਨਾਂ ਦੇ ਵਿੱਚ 25,000 ਡਾਲਰ ਕੈਨੇਡਾ ਵਰਗੀ ਮੌਤ ਦੇ ਵਿੱਚ ਕੋਈ ਇਨਕਮ ਹੈ ਵੀ ਪਰ ਉਹ ਕਿਰਾਏ ਹੀ ਨਹੀਂ ਉਹ ਪੈਸੇ ਘੱਟੋ ਘੱਟ ਟੋਰਾਂਟੋ ਦੇ ਵਿੱਚ ਅਸੀਂ ਲੱਗਦਾ ਲਾਇਆ ਸੀ ਗੁਰਬਾਣੀ ਪੜ੍ਹੀ ਗੁਰਬਾਣੀ ਦਾ ਅਰਥ ਕਰਨਾ ਗੁਰਬਾਣੀ ਦੇ ਨਾਲ ਜੁੜਨਾ ਭਾਈ ਗੁਰੇਵਾਲ ਸਿੰਘ ਨੇ ਉਹ ਦੂਰ ਕੀਤਾ ਸੀ ਕਿ ਤੁਸੀਂ ਘਰੇ ਬੈਠੇ ਸੰਖਿਆ ਲੈ ਸਕਦੇ ਦੱਸਿਆ ਸੀ ਪਿੱਛੇ ਜਿਹੜੀ ਖਬਰ ਆਈ ਸੀ ਉਹ ਪਾਰਟੀ ਰੋਡ ਤੇ ਸੌਂਦਾ ਹੋਇਆ ਖੜਿਆ ਗਿਆ ਇੱਦਾਂ ਨੂੰ ਲੱਗ ਖੁਸ਼ੀਆਂ ਲੈ ਕੇ ਦੇਣਗੇ ਕਿੱਦਾਂ ਲੈ ਦੇਣਗੇ ਪੰਜਾਬ ਤੇ ਆਜੋ ਸਾਡੇ ਗੁਰਦੁਆਰੇ ਉੱਤੇ 30 ਲੱਖ ਡਾਲਰ ਵਕੀਲਾਂ ਦੇ ਚਲੇ ਗਿਆ 30 ਲੱਖ ਪਰ 50 ਲੱਖ ਡਾਲਰ ਅਜੇ ਹੋਰ ਲੱਗਣਾ ਸੀ ਪਰ ਮੇਰੇ ਭਾਈ ਸਾਹਿਬ ਬੈਠੇ ਆ ਇਹ ਪ੍ਰਬੰਧਕ ਦੇ ਘਰੇ ਠਹਿਰੇ ਹੋਏ ਸੀ ਪਰ ਚਾਰਜ ਦੇ ਵਿੱਚ ਜੁਰਤ ਹੋਣੀ ਚਾਹੀਦੀ ਆ ਉਹਨੂੰ ਫਿਰਦੇ ਰੱਬ ਦਾ ਵਾਸਤਾ ਬਸ ਕਰਵਾਉਣਾ ਇੱਕ ਬੋਰਡ ਦਾ ਸਾਰਾ ਫਰਕ ਸੀਗਾ ਇੱਕ ਬੋਰਡ ਨੇ ਸਾਰਾ ਚੇਂਜ ਕਰ ਦਿੱਤਾ 50 ਲੱਖ ਡਾਲਰ ਤੁਹਾਡੀ ਕੌਮ ਦਾ ਇੱਕ ਪ੍ਰਚਾਰ ਦੀ ਜੁਰਤ ਨੇ ਲਗਭਗ ਬਚਾ ਦਿੱਤਾ ਪ੍ਰੋਬਲਮ ਨਾ ਇਕੱਲੇ ਪ੍ਰਬੰਧਕਾਂ ਵਿੱਚ ਆ ਨਾ ਇਕੱਲੇ ਪ੍ਰਚਾਰਕਾਂ ਵਿੱਚ ਆ ਤੇ ਨਾ ਇਕੱਲੀ ਸੰਗਤ ਵਿੱਚ ਆ ਇਹ ਸਾਰਾ ਰਲ ਮਿਲ ਕੇ ਇੱਕ ਮਿਲਗੁੱਭਾ ਜਿਹਾ ਚੱਲ ਰਿਹਾ ਲੋਕ ਕਹਿੰਦੇ ਜੀ ਅਸੀਂ ਤੇ ਗੁਰੂ ਨੂੰ ਦਾਨ ਦਿੱਤਾ ਜਿਹੜੇ ਕਰਨਗੇ ਸੋ ਭਰਨਗੇ ਪਰ ਉਹਨਾਂ ਕਮਲਿਆਂ ਨੂੰ ਕੀ ਨਹੀਂ ਪਤਾ ਧਰਨੀਆਂ ਪੀੜ੍ਹੀਆਂ ਭਰਨਗੀਆਂ ਅਗਲੀਆਂ ਧਰਨੀਆਂ ਜਨਰੇਸ਼ਨਾਂ ਤੁਹਾਡੇ ਨਿਆਣੇ ਭਰਨ ਸੰਗੂਰ ਦੇ ਵਿੱਚ ਕੀ ਹਾਲ ਹੈ ਇੱਕ ਦੂਜੇ ਨੂੰ ਗੋਲੀਆਂ ਮਾਰਨ ਦਾ ਬਣ ਨਹੀਂ ਰਹੇ ਕੌਣ ਭਰਨਾ ਅਭੀ ਮੇਰਾ ਆਇਆ ਸੀ ਜਿਹਨੇ 100 ਮਿਲੀਅਨ ਡਾਲਰ ਦੀ ਯੂਨੀਵਰਸਿਟੀ ਦਾ ਸੁਝਾਅ ਰੱਖਿਆ ਮੈਂ ਕਹਿੰਦਾ ਸ਼ੁਕਰ ਹੈ ਸਾਡੇ ਗੁਰਦੁਆਰਿਆਂ ਦੇ ਪ੍ਰਬੰਧਕ ਸਿਆਣੇ ਵੀ ਹੈਗੇ ਆ ਇੰਨੀ ਤਗੜੀ ਗੱਲ ਕੀਤੀ ਉਹ ਅਭੀਰ ਨੇ ਕਿਉਂ ਨਹੀਂ ਕਰ ਸਕਦੇ ਅਸੀਂ ਮਹੀਨੇ ਦੇ ਵਿੱਚ ਮੈਨੂੰ ਪਤਾ ਇਸ ਕੌਮ ਦੀ ਕੈਪੈਸਿਟੀ ਦਾ 9 ਮਿਲੀਅਨ ਡਾਲਰ ਇਕੱਠਾ ਕਰਕੇ ਪਰ ਪ੍ਰੋਬਲਮ ਆ ਸਾਡੇ ਵਿੱਚ ਹੀ ਅੱਜ ਜਿਵੇਂ ਤੁਸੀਂ ਬੈਠੇ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿੰਨਿਆਂ ਬੰਦਿਆਂ ਨੇ ਗੁਰੂ ਗ੍ਰੰਥ ਦਾ ਪਾਠ ਖੁਦ ਕੀਤਾ ਤੇ ਜੇ ਉੱਤੇ ਜਾ ਕੇ ਖੁਦ ਬਹਿ ਗਿਆ ਉਹਨੂੰ ਖੰਡ ਪਾਠ ਦੇ ਉੱਤੇ ਲੋੜ ਹੈ ਕਿ ਪੈਸੇ ਖਰਾਬ ਕਰਨ ਦੀ ਤਾਂ ਜਿਸ ਸਪੀਡ ਕੰਮ ਕਰਦਾ ਹੈ ਅਸੀਂ ਬਹੁਤ ਵੱਡੇ ਗੁਣਗਾਰ ਹਾਂ ਗੁਰੂ ਦੀ ਬਾਣੀ ਜਲਦੀ ਕਰਾਉਣ ਦੇ ਮੈਨੂੰ ਪਤਾ ਆ ਸੌਰੀ ਕਿਸੇ ਗੁਰਦੁਆਰੇ ਵਾਲਿਆਂ ਨਾਲ ਨਾਰਾਜ਼ ਹੋ ਜਾਣ ਕਿਉਂਕਿ ਇਦਾਂ ਦਾ ਬਹੁਤਾ ਵਪਾਰ ਹਨ ਪਰ ਨਹੀਂ ਚੱਲਦਾ ਪਰ ਹੁਣ ਇਹਦਾ ਹਾਲ ਹੁਣ ਹੀ ਬੋਲਣਗੇ ਪੰਜਾਬ ਨੂੰ ਲੈ ਕੇ ਬਾਹਰ ਦੇਖੋ ਜੀ ਮੈਨੂੰ ਟਾਈਮ ਤੁਸੀਂ ਕਿਹਾ ਨਹੀਂ ਮੈਂ ਆਪਣੀ ਗੱਲ ਪਰ ਮੈਂ ਹੋਊ ਮੈਂ ਜੀ
ਨਹੀਂ ਹੁਕਮ ਵਾਲੀ ਚਲੇ ਰਹੋ ਸਾਡੇ ਅੰਦਰ ਇੱਕ ਤੜਕ ਆ, ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ ਐਂਡ ਅਸੀਂ ਪੂਰੀ ਤਰ੍ਹਾਂ ਘਿਰਕੇ ਹੋਏ ਹਾਂ। ਇਹ ਮੰਨ ਕੇ ਚੱਲੋ ਜਿਸ ਬੰਦੇ ਦੇ ਨਾਲ ਤੁਹਾਡਾ ਅੱਜ ਵਾਅਦ ਆ ਨਾ, ਉਸ ਵਰਗਾ ਕਮੀਨਾ ਦੀ ਮੁਠਾ ਉੱਤੇ ਲਾ, ਉਹਦੇ ਗ੍ਰੰਥ ਪੜ੍ਹ ਲਓ। ਅੱਜ ਤੋਂ ਚਾਰ ਚਾਰ ਪੰਜ ਪੰਜ ਹਜ਼ਾਰ ਸਾਲ ਪਹਿਲਾਂ ਉਹ ਗੱਲਾਂ ਉਹਨੇ ਲਿਖ ਦਿੱਤੀਆਂ ਜਿਹੜੀਆਂ ਤੁਸੀਂ ਅੱਜ ਵੀ ਨਹੀਂ ਸੁਣ ਸਕਦੇ। ਅਤੇ ਅਸੀਂ ਲੜਨ ਪਤਾ ਕਹਿੰਦੇ ਕੀ ਹੋਇਆ, ਬੋਲੇ ਸੋ ਲਿਆਉਣ ਦੇ ਨਾਲ। ਇਹ ਸਾਡਾ ਨਾਣਾ ਜਿਕਾਰਾ ਆ। ਪਰ ਤੁਸੀਂ ਮੈਨੂੰ ਜਿੰਨੇ ਵੀ ਬੈਠੇ ਦੱਸੋ, ਸਾਡੇ ਘਰਾਂ ਦੇ ਵਿੱਚ ਕਿੰਨਿਆਂ ਦੇ ਵਿੱਚ ਕਿਤਾਬ ਆ? ਪੰਜਾਬੀ ਦਮ ਤੋੜ ਰਹੀ ਆ, ਪਤਾ ਕਹਿੰਦੇ ਕਰਕੇ ਸਾਡੇ ਕਰਕੇ ਕਿੰਨੇ ਬੰਦਿਆਂ ਨੂੰ ਕਿਤਾਬ ਪੜ੍ਹਨ ਦਾ ਸ਼ੌਂਕ ਆ? ਜਿਹਦੇ ਨਾਲ ਅਸੀਂ ਲੜ ਰਹੇ ਹਾਂ ਉਹਦੇ ਬਾਰੇ ਤੁਹਾਨੂੰ ਪਤਾ ਹੀ ਕੱਖ ਨਹੀਂ। ਉਹਦੇ ਬਾਰੇ ਗੁਰੂ ਗ੍ਰੰਥ ਸਾਹਿਬ ਸਾਨੂੰ, ਤੁਸੀਂ ਮੁਸਲਮਾਨਾਂ ਨੂੰ ਬਥੇਰਾ ਆਪਾਂ ਪਿੱਟ ਲਿਆ, ਬਹੁਤ ਉਹਨਾਂ ਨੇ ਆਪਣੇ 'ਤੇ ਜ਼ੁਲਮ ਕੀਤਾ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖ ਲਿਓ ਗੁਰੂ ਸਾਹਿਬਾਨਾਂ ਦੀ ਲੜਾਈ ਮੁਸਲਮਾਨ ਨੂੰ ਤਾਂ ਹੈ ਹੀ ਨਹੀਂ ਸੀ, ਤੁਸੀਂ ਪੜ੍ਹ ਕੇ ਦੇਖੋ। ਪਰ ਉਹ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ ਜੇ ਆਸਾ ਇਹਦੀ ਵਾਰ ਸਾਡੀ ਸਮਝੀ ਨਹੀਂ ਨਾ ਹੁੰਦੀ। ਗਰਮਾਲਾਂ ਦੇ ਤਿਲਕ ਮਿਲਾ ਕੇ ਹੱਥ ਸ਼੍ਰੀ ਜਲ ਸਾਈ ਉਹਦੇ ਆਉਂਦੀ ਆ। ਉਹਨੇ ਕੀ ਕੀਤਾ, ਪੈਦਲ ਦੇ ਉੱਤੇ ਗਲੀਰ ਦਿੱਤੀ, ਸਵੇਰੇ ਜਿਉਂ ਬੰਦ ਬੱਤੀਆਂ ਕਰਕੇ ਲੱਗਦੇ ਸਿਰ ਮਾਰਨ। ਕਾਰਨ ਕੀ ਆ, ਆਸਾ ਜੀ ਵਾਰ ਤੁਸੀਂ ਵੀ ਮੈਂ ਲਿਖ ਦਿੱਤਾ ਹੋਇਆ ਸੀ ਕਾਫੀ ਚਿਰ ਪਹਿਲਾਂ ਹੀ, ਕਿ ਦਸਾਂ ਵੀਹਾਂ ਸਾਲਾਂ ਦੇ ਵਿੱਚੋਂ ਤੁਹਾਡੇ ਗੁਰਦੁਆਰਿਆਂ ਦੇ ਵਿੱਚੋਂ ਆਸਾ ਜੀ ਦੀ ਵਾਰ ਖਤਮ ਹੋ ਚੁੱਕੀ। ਕਿਉਂ? ਉਹ ਸੁੱਚੇ ਮਾਂ ਮੂੰਹ ਦੇ ਤੁਹਾਡਾ ਬਾਪੂ ਛਿੱਤਰ ਮਾਰਦਾ ਉਹਨੂੰ। ਤੁਸੀਂ ਕਿੱਦਾਂ ਉਮੀਦ ਕਰਦੇ ਹਾਂ ਕਿ ਤੁਹਾਡੀ ਕੌਮ ਦਾ ਵਿਨਾਸ਼ ਨਹੀਂ ਕਰੂੰਗਾ? ਬਚਣਾ ਕਿੱਦਾਂ? ਐਜੂਕੇਟਡ ਹੋਣਗੇ, ਗੁਰੂ ਦੀ ਬਾਣੀ ਨਾਲ ਜੁੜ ਕੇ। ਕਦੇ ਮੰਦਰ ਜੁੜਨਾ ਖਾਲ ਖੰਡ ਪਾਠ ਸੰਪੜ ਪਾਠ ਕਰਾਉਣੇ ਨਹੀਂ। ਇਹਦੇ ਸੰਬੰਧ ਦੇ ਵਿੱਚ ਵੱਧ ਤੋਂ ਵੱਧ ਇੱਕ ਗੱਲ ਮੈਂ ਹੋਰ ਕਰਨੀ ਸੀ, ਫਿਰ ਮੈਂ ਸਮਾਪਤ ਵੀ ਕਰਦਾ। ਜੇ ਤੁਸੀਂ ਮਾਇੰਡ ਨਾ ਕਰੋ ਮੈਂ ਪੰਜ ਮਿੰਟ ਦਾ, ਕਿਉਂ ਨਾਨਕ ਸ਼ਾਹੀ ਕਲੰਡਰ ਦਾ ਗੱਲ ਕੀ ਨਹੀਂ ਹੁੰਦਿਆ, ਇਸ ਬਿਮਾਰੀ ਦੀ ਜੜ ਕਿੱਥੇ ਆ? ਡੇਰਿਆਂ ਦੇ ਵਿੱਚ। ਜਿੰਨੇ ਡੇਰੇ ਆ ਸਾਰਿਆਂ ਦੇ ਇੱਕ ਵੋਟ ਦੱਸੋ ਉਹਨਾਂ ਵਿਰੋਧਤਾ ਕੀਤੀ ਨਹੀਂ, ਖੁਸ਼ ਹੋ ਕੇ ਉਹਨਾਂ ਨੇ ਵਿਰੋਧਤਾ ਕੀਤੀ ਨਾਨਕ ਸ਼ਾਹੀ ਕਲੰਡਰ ਦੀ, ਐਂਡ ਬਿਲਕੁਲ ਧੂਰ ਧੜੱਕੇ ਦੇ ਨਾਲ ਪ੍ਰਚਾਰ ਕੀਤਾ। ਤੁਸੀਂ ਆਪਾਂ ਸਰਸੇ ਵਾਲੇ ਨੂੰ ਹੁੰਦੇ ਹਾਂ, ਰਾਧਾ ਸਵਾਮੀਆਂ ਨੂੰ, ਉਹ ਤੇ ਸਾਨੂੰ ਸਾਹਮਣੇ ਦਿਸਦੇ ਆ, ਪਰ ਭਰਾਵੋ ਅੱਜ ਦੇ ਅਣ ਦਿਸਦੇ ਦੁਸ਼ਮਣ ਆ ਜਿਹੜੇ ਤੁਹਾਡੇ ਵਿੱਚ ਬੜੇ ਹੋਏ ਆ, ਤੁਹਾਡੀਆਂ ਸਟੇਜਾਂ ਦੇ ਉੱਤੇ ਕਾਬਜ਼ ਨੇ, ਉਹਨਾਂ ਦੀ ਗੱਲ ਕਰੂੰਗਾ। ਇਹਨਾਂ ਦੇ ਡੇਰਿਆਂ ਦੇ ਵਿੱਚ ਜਾ ਕੇ ਦੇਖੋ ਆਪਣੇ ਇਹਨਾਂ ਦਾ ਬਾਬਿਆਂ ਦਾ ਪ੍ਰਚਾਰ ਆ, ਆਪਣੇ ਬ੍ਰਹਮ ਗਿਆਨੀ ਆਪ ਇੱਥੇ ਦਲਜੀਤ ਸਿੰਘ ਬੈਠੇ ਹੋਏ ਆ। ਮੈਨੂੰ ਲੱਗਦਾ ਇਹ ਜ਼ਿਆਦਾ ਕੁਛ ਕੱਢ ਦਿੰਦੇ ਉਹਨਾਂ ਦਾ ਪਾਏ ਜਿਹੜੇ ਫੇਸਬੁੱਕ 'ਤੇ ਭਰਾ ਜਾਂਦੇ ਹੋ ਸੰਤਾਂ ਦੇ ਪੌਦੇ ਬਿਮਾਰੀ, ਉਹਨਾਂ ਨੂੰ ਪਤਾ ਹੈ। ਪਰ ਪ੍ਰੋਬਲਮ ਕੀ ਆ? ਪ੍ਰੋਬਲਮ ਇੱਥੇ ਆ ਕਿ ਅਸੀਂ ਉਹਨਾਂ ਨੂੰ ਸਟੇਜਾਂ ਦੇ ਰਹੇ ਹਾਂ। ਭਾਈ ਕੁਲਜੀਤ ਸਿੰਘ ਨੇ ਬਹੁਤ ਸੋਹਣਾ ਦੱਸ ਦਿੱਤਾ ਕਿ ਜਿਹੜਾ ਬੰਦਾ ਨਾਮਸ਼ਾਹੀ ਕਲੰਦਰ ਜਾਂ ਸਿੱਖ ਪੰਥ ਦੀ ਆਜ਼ਾਦ ਹਸਤੀ ਦੇ ਸੰਬੰਧ ਦੇ ਵਿੱਚ ਸਿੱਖ ਕੌਮ ਨਾਲ ਧਰੋਹ ਕਰ ਰਿਹਾ, ਉਹਨਾਂ ਆਪਣੀਆਂ ਸਟੇਜਾਂ ਤੋਂ ਦਫ਼ਾ ਕਰੋ। ਇੱਥੇ ਵੀ ਕਿੰਨੇ ਗੁਰਦੁਆਰੇ ਨੇ ਅੱਜ ਬੈਠੇ ਪਲੀਜ਼, ਇੰਨੇ ਅਸੀਂ ਪੜ੍ਹਨ ਕਰਦੇ ਕਿ ਅਸੀਂ ਇਹਨਾਂ ਨੂੰ ਆਪਣੀਆਂ ਸਟੇਜਾਂ 'ਤੇ ਨਹੀਂ ਵੜਨ ਦੇਣਾ। ਜਿਸ ਬੰਦੇ ਨੇ ਬਾਦਲ ਦੇ ਨਾਲ ਬੈਠ ਕੇ ਚਾਹ ਵੀ ਪੀਲੀ, ਅਸੀਂ ਉਹਨਾਂ ਨੂੰ ਵੀ ਆਪਣੀਆਂ ਸਟੇਜਾਂ 'ਤੇ ਨਹੀਂ ਬੋਲਣ ਦੇਣਾ। ਕਾਂਗਰਸ ਨੇ ਤੁਹਾਨੂੰ ਫਿਜ਼ੀਕਲੀ ਮਾਰਿਆ, ਬਾਦਲ ਨੇ ਸਿੱਖ ਕੌਮ ਦੀ ਅਣਖ ਗੈਰਤ ਸਭ ਕੁਛ ਦਾ ਭੋਗ ਪਾ ਦਿੱਤਾ, ਦੱਸੋ ਨਹੀਂ ਪਾਇਆ? ਜਿਹੜੀ ਮੁੱਦੇ ਸਾਨੂੰ ਬਾਦਲ ਨੇ ਮਾਰਿਆ ਕਾਂਗਰਸ ਨਹੀਂ ਮਾਰ ਸਕੀ, ਕਾਂਗਰਸ ਨੇ ਤੇ ਸਾਨੂੰ ਉਂਗਲਾਂ ਨੂੰ ਮਾਰਿਆ, ਪਰ ਉਸ ਸ਼ਖਸ ਨੇ ਜਿਹੜੀ ਮੁੱਦੇ ਮੇਰੀ ਕੌਮ ਨੂੰ ਮਾਰਿਆ ਉਹਨੂੰ ਅਸੀਂ ਸਮਝ ਹੀ ਨਹੀਂ ਸਕਦੇ। ਸੋਨਿਹਾ।
हो गया इन्ना ही बहुत है पर आज असीं इत्थे इन्ना ही पढ़न लग गए वाहे वाहे